ਸ਼ਗੁਨ ਕਪੂਰ ਪੂਰੀ ਵ੍ਰਿੰਦਾਵਨ ਮੇ ਜੈਸੇ ਹੋਲੀ ਮਨਾਈ ਜਾ ਰਹੀ ਹੈ ਹਮੇ ਵ੍ਰਿੰਦਾਵਨ ਮੇ ਨਹੀਂ ਬਲਕਿ ਯਹਾਂ ਪੇ ਵੀ ਹਮੇ ਵ੍ਰਿੰਦਾਵਨ ਵਾਲਾ ਹੀ ਸੀਨ ਪੂਰਾ ਇਸਕੋਨ ਵਾਲੋ ਨੇ ਆ ਕੇ ਹੋਲੀ ਮਨਾਈ ਗਈ ਹੈ ਬਹੁਤ ਹੀ ਅੱਛਾ ਲੱਗ ਰਿਹਾ ਗੰਦੀ ਹੋਲੀ ਮਨਾਨੇ ਕਾ ਕੋਈ ਫਾਇਦਾ ਨਹੀਂ ਹੈ ਯਹਾਂ ਆਓ ਯਹਾਂ ਫੂਲ ਕੀ ਹੋਲੀ ਰੰਗੋ ਕੀ ਹੋਲੀ ਬਹੁਤ ਹੀ ਅੱਛੇ ਰਾਧਾ ਕ੍ਰਿਸ਼ਨ ਕੇ ਪਾਸ ਹੋਲੀ ਮਨਾਈ ਜਾ ਰਹੀ ਹੈ ਮੈਂ ਆਪਣੀ ਫੈਮਿਲੀ ਕੇ ਸਾਥ ਆਈ ਹਾਂ ਬਹੁਤ ਅੱਛਾ ਹਾਂਜੀ ਕੀ ਨਾਮ ਹੈ ਜੀ ਸਾਡਾ ਨਾਮ ਜੀ ਰੋਹਿਤ ਕਿਹੜੀ ਜਗ੍ਹਾ ਪਹੁੰਚੇ ਹੋਲੀ ਕਰੀਏ ਅਸੀਂ ਪਹੁੰਚੇ ਦੁਰਗਿਆਣਾ ਮੰਦਿਰ ਸੀਤਲਾ ਮੰਦਿਰ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾਂਦੀ ਹੈ ਬਹੁਤ ਵਧੀਆ ਬਹੁਤ ਮਜ਼ਾ ਆ ਰਿਹਾ ਬਾਹਰ ਗੰਦੀ ਹੋਲੀ ਖੇਡਣ ਨਾਲੋਂ ਇੱਥੇ ਆਓ ਤੁਸੀਂ ਆਪਣੀ ਹੋਲੀ ਮਨਾਓ ਇੱਥੇ ਆ ਕੇ ਬਹੁਤ ਮਜ਼ਾ ਆਉਣਾ ਚਾਹੀਦਾ ਰਾਤ ਦੇ ਘਰ ਆ ਕੇ ਹੋਲੀ ਮਨਾਓ ਜਿਹੜੇ ਗੰਦੀ ਹੋਲੀ ਮਨਾਉਂਦੇ ਉਹਨਾਂ ਨੂੰ ਕਿਸ ਦਿਸਦਾ ਭਾਈ ਇਹ ਬਹੁਤ ਗਲਤ ਗੱਲ ਹੈ ਗੰਦੀ ਹੋਲੀ ਨਾ ਮਨਾਓ ਹਾਂਜੀ ਕੀ ਨਾਮ ਹੈ ਹਾਂ ਜਾ ਰਾਹਿਲ ਕਿਹੜੀ ਜਗ੍ਹਾ ਤੇ ਆਇਆ ਆਪਾਂ ਦੁਰਗਿਆਣਾ ਮੰਦਿਰ ਆਏ ਹਾਂ ਇਸ ਟਾਈਮ ਅੰਮ੍ਰਿਤਸਰ ਬਹੁਤ ਵਧੀਆ ਹੋਲੀ ਇੱਥੇ ਮਨਾਈ ਜਾ ਰਹੀ ਹੈ ਜਿੱਦਾਂ ਵ੍ਰਿੰਦਾਵਨ 'ਚ ਹੋਲੀ ਮਨਾਉਂਦੇ ਨੇ ਉੱਦਾਂ ਹੀ ਇੱਥੇ ਹੋਲੀ ਮਨਾਈ ਜਾ ਰਹੀ ਹੈ ਬਹੁਤ ਵਧੀਆ ਲੱਗ ਰਿਹਾ ਹੈ ਹੋਲੀ ਦਾ ਬਹੁਤ ਵਧੀਆ ਬਹੁਤ ਰੌਣਕ ਲੱਗੀ ਹੋਈ ਹੈ ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਣ ਦਾ ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੁਸੀਂ ਇੱਥੇ ਆਓ ਹੋਲੀ ਮਨਾਓ ਆਪਣੀ ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆ ਗਏ ਬਹੁਤ ਮਜ਼ਾ ਆ ਰਿਹਾ ਆਨੰਦ ਹੈ ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਹਾਂ ਇੱਥੇ ਬੂਆ ਜੀ ਹੈ ਪਾਪਾ ਹੈ ਮਾਸੀ ਜੀ ਹੈ ਸਾਰੇ ਜਾਣੇ ਕ੍ਰਿਸ਼ਨਾ ਜੀ ਹੈ ਹਮਾਰੇ ਸਾਰੇ ਜਾਣੇ ਆਏ ਹੋਏ ਆਪਕੋ ਨਿਵੇਦਨ ਕਰਤੇ ਹੈ ਸਾਰੇ ਜਾਣੇ ਯਹਾਂ ਪਰ ਆ ਕੇ ਹੋਲੀ ਮਨਾਓ ਹੱਥ ਜੋੜ ਕੇ ਰਾਧੇ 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 ਜੀ ਮੇਰਾ ਨਾਮ ਸਨੀ ਹੈ ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ ਇਸੇ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਦੇਖੋ ਇੱਕ ਤਾਂ ਮੈਂ ਸੰਕੇਤ ਸਭ ਨੂੰ ਦਿੰਦਾ ਜਾਵਾਂਗਾ ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ ਕੁਝ ਹੈਗੇ ਜਿਹੜੇ ਬਹੁਤ ਬੁਰੇ ਤਰੀਕੇ ਨਾਲ ਹੋਲੀ ਖੇਡਦੇ ਨੇ ਪੱਕੇ ਰੰਗ ਨਾਲ ਹੋਲੀ ਖੇਡਦੇ ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ ਸਾਫ਼ ਸੁਥਰੇ ਰੰਗ ਲਗਾਓ ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ ਇੱਕ ਹਾਈਜੀਨਿਕ ਰੰਗ ਹੁੰਦੇ ਨੇ ਇੱਕ ਦੂਜੇ ਨਾਲ ਲਗਾਓ ਅਤੇ ਖੁਸ਼ੀਆਂ ਨਾਲ ਮਨਾਓ ਸਭ ਤੋਂ ਵਧੀਆ ਤਿਉਹਾਰ ਆ ਹੀ ਹੁੰਦਾ ਜੀ ਆਪਾਂ 5 ਤੋਂ 6 ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਇਹਨੂੰ ਅਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ ਜੀ ਮੈਂ ਜੇ ਸੱਚ ਕਹਾਂ ਤਾਂ ਲਾਸਟ ਈਅਰ ਦੇ ਟਾਈਮ 'ਤੇ ਮੇਰੇ ਖੁਦ ਦੇ ਕਜ਼ਨ ਆਏ ਸੀ ਜਿਹੜੇ ਬਾਹਰੋਂ ਹੀ ਆਏ ਸੀ ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਤੁਸੀਂ ਜੇ ਪੁੱਛੋਗੇ ਨਾ ਘੱਟੋ ਘੱਟ ਵੀ 40% ਲੋਕ ਇੱਥੋਂ ਬਾਹਰੋਂ ਹੀ ਹੋਣਗੇ ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਅਤੇ ਮੇਰੇ ਨਾਲ ਕਜ਼ਨ ਹੈਗੇ ਨੇ ਅਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਸ ਨਾਲ ਮੈਂ ਆਇਆ ਵਾਂ ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ ਸੰਦੀਪ ਕੁਮਾਰ ਕਿੱਥੇ ਪਹੁੰਚੇ ਅੱਜ ਸਰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇ ਹਾਂ ਵੈਸੇ ਲੋਕਲ ਹੀ ਹੈ ਦਿੱਲੀ ਆਈਗਾ ਲੇਕਿਨ ਅੱਜ ਤਾਂ ਖਾਸ ਹੋਲੀ ਉਤਸਵ ਆਇਆ ਗਏ ਹਾਂ ਅੱਜ ਇੱਥੇ ਮਿੰਨੀ ਵ੍ਰਿੰਦਾਵਨ ਬਣਿਆ ਹੋਲੀ ਕਿਸ ਤਰ੍ਹਾਂ ਮਨਾਈ ਜਾ ਰਹੀ ਕਿਉਂਕਿ ਕਈ ਗੰਦੀ ਹੋਲੀ ਮਨਾਉਂਦੇ ਨਹੀਂ ਨਹੀਂ ਇੱਥੇ ਬਹੁਤ ਹੀ ਸਾਫ਼ ਸੁਥਰੀ ਹੋਲੀ ਸੁੱਕੇ ਰੰਗਾਂ ਨਾਲ ਮਨਾ ਰਹੇ ਹਾਂ ਸਾਰੇ ਬਰੇ ਅੱਜ ਰੰਗ ਵਾਲੀ ਹੋਲੀ ਹੈ ਸੁੱਕੇ ਰੰਗਾਂ ਨਾਲ ਮਨਾ ਰਹੇ ਕੋਈ ਗਿੱਲੀ ਹੋਲੀ ਅਤੇ ਪਾਣੀ ਹੋਲੀ ਬੜੀ ਵਧੀਆ ਹੋਲੀ ਮਨਾਈ ਜਾ ਰਹੀ ਜਿਹੜੇ ਲੋਕ ਗੰਦੀ ਹੋਲੀ ਖੇਡਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਸਾਡਾ ਇਹੀ ਸੰਦੇਸ਼ ਆ ਵੀ ਬਿਲਕੁਲ ਆਪਣਾ ਸਾਫ਼ ਸੁਥਰੀ ਹੋਲੀ ਖੇਡਿਆ ਕਰੋ ਗੰਦੀ ਹੋਲੀ ਖੇਡਣੀ ਕਿਉਂਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਦੂਜੀ ਦਾ ਕਹਿੰਦਾ ਇਹਨਾਂ ਵੈਸੇ ਦੂਜੀ ਲੜਾਈ ਹੋਣੀ ਹੈ ਬਿਲਕੁਲ ਸਾਫ਼ ਸੁਥਰੀ ਖੇਡੋ ਖੁਸ਼ ਰਹੋ ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਰਹਿ ਰਹੇ ਸੀ ਛੋਟੇ ਉੱਥੇ ਰਹੇ ਪਰ ਅੱਜ ਪਹਿਲੀ ਵੀ ਆਏ ਹੋਲੀ ਖੇਡਣ ਦੁਰਗਿਆਣਾ ਮੰਦਿਰ ਦਾ ਉਤਸ਼ਾਹ ਕਿੱਦਾਂ ਦਾ ਵੇਖਣ ਨੂੰ ਮਿਲ ਰਿਹਾ ਬਹੁਤ ਵਧੀਆ ਜੀ ਇੱਥੇ ਬਾਹਰ ਫੋਰਨਰ ਵੀ ਆਏ ਨੇ ਅੰਮ੍ਰਿਤਸਰੀ ਵੀ ਆਏ ਨੇ ਸਾਰੇ ਇੰਡੀਆ ਦੇ ਲੋਕ ਵੱਖੋ ਵੱਖ ਇਲਾਕੇ 'ਚੋਂ ਆਏ ਨੇ ਅਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਡ ਰਹੇ ਨੇ